श्रीकाल जी, मैं प्रीत लेके हाजिर हाँ थोड़ा अपना शो हेल्थ प्लस। एक बार फिर तो गल करांगे जो थोड़ी हेल्थ दी, हेल्थ नु लेके जो भी इशू आ रहे ने उसे एक एक करके डिस्कस करते हैं। तो साढ़े शो के खास तौर पर साढ़े नाल हमेशा होंगे ने डॉक्टर नवदीप शर्मा जी। अज फिर तो स्पैशली उन्होंने इनवाइट किया गया, फिर तो किसी न किसी हेल्थ इशू नु लेके उन्होंने नाल गलबात की जाएगी। पर स्टार्टिंग दे विच ही मैं तुहानू दस देनी हैगी हाँ जी, वैसे तो तुसी सारे चंगे तरीके दे नाल उन्होंने जानते हैगे हो। डॉक्टर नवदीप शर्मा जी हमेशा साढ़े शो के मौजूद होंगे ने, तुहाडियां कॉल्स भी बहुत ज़्यादा आदि ने। पर फिर मैं दस दिनी हाँ कि जेकर कोई भी इशू आता है, जो नंबर फ्लैश होंगे नीचे इन नंबर से कॉल तुम 24 घंटे जो मर्जी कर सकते है, दवाइया घर बैठे मंगवा सकते हो, अपनी प्रॉब्लम डिस्कस कर सकते हो। तो एंडी केयर ऐप जी है उसको गूगल प्ले स्टोर तो जाके डाउनलोड जरूर करो, क्योंकि इतने बहुत तरह की तुम जी नॉलेज है वह मिलने वाली, अपनी रिपोर्ट्स भी तुम इस सेंड कर सकते हो। फिर डॉक्टर नवदीप शर्मा यूट्यूब चैनल जरा उसको सबसक्राइब करना बिल्कुल नहीं भूलना, क्योंकि बहुत कुछ उस खास जड़ा है उस यूट्यूब चैनल के दसिया जाएगा। नवी नवी अपडेट्स चाहे वह मेडिसिन लैके हो, चाहे हेल्थ इशूज़ को लैके हो, चाहे जिमें कि हूँ हर रोज़ एक ना एक वीडियो जी पाई जाती है, जिते कि हर्ब्स जिहड़ियां असीं घरेलू हर्ब्स बारे हमेशा दसते हैं, हल्दी हो गई जां होर भी बड़ियां चीज़ां हुंदियां ने, पर सानू ये नहीं पता हुंदा कि प्योर ने कि नहीं, उन्हां बारे भी यूट्यूब चैनल दे विच दस्या जांदा। होर भी बहुत कुछ नॉलेज दीयां चीज़ां तुहानू मिलणगियां जी, एक बार सबसक्राइब उसनू जरूर करो। तो बाकी हुण वैलकम कर लैंदे हां, तो देखते हैं फिर अज किहड़े हेल्थ इशूज़ नू असीं अपने शो दे विच लैंदे हां। सब तो पहला वैलकम करते हैं, वैलकम मिस सर। सत श्री अकाल जी। सो सर, अज मेन चीज़ जिहड़ी हैगी आ, एक्चुअली बहुत सानू मैसेजेस आते हैं तुहाडे शोज़ तो बाद, बड़ियां कॉल्स भी आंदियां ने। तो अजकल मेन गल हैगी है कि कोई भी जेकर किसी नू पुछ लो ना, मेन गल है कि कोई बुढ़ा नहीं होना चाहता। सब नू हुंदा कि एज नी मर्जी हो जाइए, असी हमेशा यंग लगीए। तो ये मैं तुहाडे कोलों इस करके अज पुछण लगी हां, क्योंकि कहा जाता कि आयुर्वेद तरीके दे नाल जेकर इंसान चले तो वाकई वह कभी बुढ़ा ही नहीं हुंदा, है ना? इहदे विच दसो किन्नी कु सच्चाई है पहला। बिल्कुल जी, इहदे विच बहुत सच्चाई है। और आयुर्वेद दे विच खास तौर पर रसायना का वर्णन है जिहड़े कि एंटी एजिंग गिने जाते हैं, और कहा जाता वा यत जरा व्याधि नाशनम तद रसायनम। जरा जरा का मतलब ही है आयु, व्याधि मतलब बीमारी, मतलब वो चीज़ा जिहड़ियां कि साड़ी एज नू वधन तो रोकदियां ने, एज नाल होने वाली प्रॉब्लम्स नू दूर करदियां ने, प्लस बीमारियां होने तो रोकदियां ने, उन्हां नू रसायन कहिंदे आ। इहदा मतलब आयुर्वेद च ऐसियां बड़ियां चीज़ां वर्णित ने, हैगियां बड़ियां सिंपल सिंपल ने, जदों आपां अगे गल करांगे तो तुहानूं लगेगा ओहो हो इहदे बारे तो मैं सुनिया होया सी। उह चीज़ां अगर प्रॉपर तरीके नाल लितियां जाण, साडी उमर वधन तो रोकदियां ने। देखो बिल्कुल अगर अज आपां कह दईए कि बंदा बुढ़ा होएगा ही नहीं, उह प्रैक्टिकली इम्पोसीबल है, लेकिन अगर डिले करता जाए उहनूं, बंदा लेट बुजुर्ग होए, देर तक उहदे शरीर च ताकत रहे, रिंकल्स लेट आन, स्किन उहदी हैल्दी रहे, अपने आप च बहुत वड्डी अचीवमेंट है। और बिल्कुल आयुर्वेद जिहड़े रसायन वर्णित ने उन्हां दे नाल इह पूरी तरह पॉसिबल है जी। ओके, सो दस दिता वाकई ही हों, जिमें असं ऑलमोस्ट जो स्टार्स देखते हैं, है ना, सब कहते हैं कि इन्नी एज हो गई लगते नहीं। बहुत सारे आम रियल लाइफ के भी लोग है, पर कई लोग है कि छोटी जी एज के मैं देखा कि इन्ना मच्योर टाइप लगन लग पाते हैं। अच्छा, हुण तुसीं दस्सो कि पॉसीबल हैगा आयुर्वेद के, हुण ये पॉसीबल किदां है ये भी दस दो। देखो आप स्टार्ट करांगे कॉमन हर्ब्स तो, ये जो आप रसायन की गल करते हैं, रसायन च दोनों चीज़ा आ जांदियां जी, लाइफ स्टाइल भी ते हर्ब्स भी। पहले आप गल करांगे हर्ब्स की, हर्ब्स च जो आप रसायना की गल करते हैं, आचार्य चरक जिहड़े ने वह बहुत मेजर जिहड़े ने आयुर्वेद के फिजिशियन मन्ने गए ने, फादर ऑफ मेडिसिन मन्ने गए ने आयुर्वेद के अंदर। उन्होंने जिहड़ा अपना चरक संहिता मैनशन किया, उस स्पैशली एक पूरा अध्याय रसायन के उपर ही मैनशन किया, जिस सब तो पहला आ जाता वै अमलकी रसायन। अमलकी संस्कृत च आंवले नू कहा जाता वै, पंजाबी च भी कहता जाता जी औले दा खादा ते सियाने दा क्या बाद च मिठा लगता वै। इन रियलिटी औला एक गजब दी चीज़ है, अगर आंवला रूटीन च यूज़ किया जाए उस तो उपर कोई रसायन नहीं है। ऐसे करके पूरा एक चैप्टर जिहड़ा वै वो आंवले दे उपर दसता गया है अमलकी रसायन। औले दी भी अगे कई टाइप्स ने, छोटे साइज़ चाहते ने, वड्डे साइज़ चाहते ने, अगे उन्हां दी डिफरेंसिएशन दित्ती गई जिहड़ी तुसीं यूट्यूब चैनल ते मेरे देख सकते हो। बट अदरवाइज़ तुहानूं किसी भी तरह का औला मिले रसायन है जी।
ਜਦੋਂ ਫਰੈਸ਼ ਸੀਜ਼ਨ ਹੈ ਉਦੋਂ ਕੋਸ਼ਿਸ਼ ਕਰੋ ਫਰੈਸ਼ ਓਲੇ ਖਾਓ ਜਦੋਂ ਸੀਜ਼ਨ ਹੈ ਓਲੇ ਦਾ। ਇੰਡੀਅਨ ਗੋਸਬਰੀ ਕਹਿੰਦੇ ਨੇ ਜੀ ਓਲੇ ਨੂੰ, ਜਿਨ੍ਹਾਂ ਨੂੰ ਆਮਲੇ ਦਾ ਨਾਂ ਪਤਾ ਹੋਏ। ਔਰ ਈਜ਼ੀਲੀ ਅਵੇਲੇਬਲ ਹੈ ਇਨ ਦਾ ਫੋਰਮ ਆਫ ਚੂਰਨ, ਇਨ ਦਾ ਫੋਰਮ ਆਫ ਕੈਪਸੂਲਸ, ਇਨ ਦਾ ਫੋਰਮ ਆਫ ਮੁਰੱਬਾ ਐਂਡ ਇਨ ਦਾ ਫੋਰਮ ਆਫ ਜੂਸਿਸ ਆਲਸੋ। ਅੱਜ ਬਹੁਤ ਸਾਰੀ ਕੰਪਨੀਆਂ ਨੇ ਆਮਲੇ ਦਾ ਜੂਸ ਵੀ ਬਣਾਉਣਾ ਸ਼ੁਰੂ ਕਰ ਦਿੱਤਾ ਹੋਇਆ, ਬਟ ਮੈਂ ਥੋੜ੍ਹਾ ਉਹਦੇ ਅਗੇਂਸਟ ਹਾਂ। ਉਹਦਾ ਕਾਰਨ ਹੈ ਉਹਦੇ 'ਚ ਪ੍ਰੈਜ਼ਰਵੇਟਿਵ ਦੇ ਫੋਰਮ 'ਚ ਸੋਡੀਅਮ ਬੈਨਜ਼ੋਏਟ ਪਿਆ ਹੁੰਦਾ ਹੈ। ਇਸ ਕਰਕੇ ਆਪਾਂ ਕੋਸ਼ਿਸ਼ ਕਰਨੀ ਹੈ ਪਿਓਰ ਓਲਾ ਮਿਲ ਜਾਵੇ ਅਤੇ ਓਲਾ ਖਾਓ, ਫਰੈਸ਼ ਖਾਓ। ਨਹੀਂ ਮਿਲਦਾ ਓਲੇ ਦਾ ਪਾਊਡਰ, ਓਲੇ ਦੇ ਕੈਪਸੂਲਸ ਅਤੇ ਓਲੇ ਦਾ ਮੁਰੱਬਾ, ਤੁਸੀਂ ਇਹ ਯੂਜ਼ ਕਰ ਸਕਦੇ ਹੋ ਜੀ। ਸਭ ਤੋਂ ਸਿੰਪਲ ਰਸਾਇਣ ਹੈ ਓਲੇ ਦਾ, ਤੁਸੀਂ ਵੀ ਨਾਮ ਸੁਣਿਆ ਹੋਏਗਾ। ਆਪਾਂ ਆਮ ਦੇਖੋ ਓਲੇ ਕਿੰਨੇ ਕਾਮਨਲੀ ਮਿਲਦੇ ਨੇ, ਬਟ ਖਾਣੇ ਆਪਾਂ ਅਵੋਇਡ ਕਰਦੇ ਹਾਂ, ਅਵੋਇਡ ਕਰਦੇ ਬਿਲਕੁਲ। ਅਤੇ ਸਭ ਤੋਂ ਵਧੀਆ ਰਸਾਇਣ ਹੈ ਜੀ ਆਂਵਲਾ। ਦੂਸਰਾ ਆ ਜਾਂਦਾ ਵੈ ਹਰਿਤਕੀ ਰਸਾਇਣ, ਇਹਨੂੰ ਅਭਿਆ ਅਮਲਕੀ ਰਸਾਇਣ ਵੀ ਕਿਹਾ ਜਾਂਦਾ ਵੈ। ਹਰਿਤਕੀ ਮਤਲਬ ਹਰੜ। ਦੁਬਾਰਾ ਅਗਰ ਆਪਾਂ ਆਪਣੇ ਸੰਸਕ੍ਰਿਤ ਟੈਕਸਟ 'ਚ ਜਾਈਏ ਤਾਂ ਕਿਹਾ ਜਾਂਦਾ ਵੈ ਇੱਕ ਮਾਂ ਅਗਰ ਨਾਰਾਜ਼ ਹੋ ਜਾਏ ਤਾਂ ਕਦੀ ਆਪਣੇ ਬੱਚੇ ਨੂੰ ਝਟਕਾ ਮਾਰ ਸਕਦੀ ਹੈ, ਹੋ ਸਕਦਾ ਥੱਪੜ ਵੀ ਲਾ ਦੇ ਪਿਆਰ ਨਾਲ, ਬਟ ਖਾਧੀ ਹੋਈ ਹਰੜ ਸਰੀਰ 'ਚ ਕਦੀ ਨਾਰਾਜ਼ ਨਹੀਂ ਹੋ ਸਕਦੀ। ਬੰਦੇ ਦੀ ਕੋਈ ਵੀ ਬੋਡੀ ਟਾਈਪ ਹੈ, ਕੋਈ ਵੀ ਡਿਜ਼ੀਜ਼ ਹੈ ਜਾਂ ਬੰਦਾ ਹੈਲਦੀ ਹੈ, ਅਗਰ ਹਰੜ ਖਾਧੀ ਜਾਏਗੀ ਹਮੇਸ਼ਾ ਸਰੀਰ ਨੂੰ ਫਾਇਦਾ ਹੀ ਕਰੇਗੀ। ਇਸ ਕਰਕੇ ਜਿਹੜਾ ਦੂਜਾ ਰਸਾਇਣ ਹੈ ਉਹ ਹੈ ਅਭਿਆ ਰਸਾਇਣ, ਹਰੜ ਰਸਾਇਣ। ਹਰੜ ਦਾ ਸੇਵਨ ਕਰੋ। ਹਰੜ ਕਈ ਤਰ੍ਹਾਂ ਦੀ ਆਉਂਦੀ ਹੈ ਜੀ, ਦੁਬਾਰਾ ਜਿਸ ਤਰ੍ਹਾਂ ਕਿ ਮੈਂ ਹੁਣੇ ਦੱਸਿਆ, ਡਿਟੇਲਸ ਤੁਸੀਂ ਸਾਡੇ ਯੂਟਿਊਬ ਚੈਨਲ 'ਤੇ ਦੇਖ ਸਕਦੇ ਹੋ। ਲੇਕਿਨ ਜਿਹੜੀ ਕਾਮਨ ਹਰੜ ਮਾਰਕੀਟ 'ਚ ਤੁਸੀਂ ਲੈਣੀ ਹੈ ਉਹ ਹੈ ਜੰਗ ਹਰੜ। ਜੰਗ ਹਰੜ ਛੋਟੇ ਸਾਈਜ਼ 'ਚ ਅਵੇਲੇਬਲ ਹੁੰਦੀ ਹੈ। ਉਹਦਾ ਸਭ ਤੋਂ ਵਧੀਆ ਫਾਇਦਾ ਕੀ ਹੈ, ਅਗਰ ਤੁਸੀਂ ਉਹਨੂੰ ਆਪਣੇ ਮੂੰਹ 'ਚ ਰੱਖਦੇ ਹੋ ਉਹ ਡਿਜ਼ੋਲਵ ਹੋ ਜਾਏਗੀ, ਮੂੰਹ ਦੇ ਅੰਦਰ ਹੌਲੀ ਹੌਲੀ ਕਰਕੇ ਡਿਜ਼ੋਲਵ ਹੁੰਦੀ ਚਲੀ ਜਾਏਗੀ। ਉਹਦਾ ਜਿਹੜਾ ਰਸ ਹੈ ਉਹ ਅੰਦਰ ਜਾਂਦਾ ਜਾਏਗਾ ਬੋਡੀ ਦੇ। ਬੜਾ ਹੀ ਉੱਤਮ ਰਸਾਇਣ ਹੈ, ਐਂਟੀ ਏਜਿੰਗ ਕੁਆਲਿਟੀਜ਼ ਨੇ ਜੀ ਹਰੜ ਦੀਆਂ। ਇਹਦੇ ਨਾਲ ਨਾਲ ਡਾਈਜੈਸਟਿਵ ਸਿਸਟਮ ਉਹਦੇ ਵਾਸਤੇ ਬਹੁਤ ਹੀ ਚੰਗੀ ਹੈ ਹਰੜ। ਕਰੋਨਿਕ ਕੌਂਸਟੀਪੇਸ਼ਨ ਰਹਿੰਦੀ ਹੋਏ ਅਤੇ ਹਰੜ ਕੌਂਸਟੀਪੇਸ਼ਨ ਦੂਰ ਕਰ ਦਿੰਦੀ ਹੈ। ਬੰਦੇ ਨੂੰ ਲੂਜ਼ ਮੋਸ਼ਨਸ ਲੱਗਦੇ ਹੋਣ ਅਤੇ ਹਰੜ ਲੂਜ਼ ਮੋਸ਼ਨਸ ਨੂੰ ਠੀਕ ਕਰਦੀ ਹੈ। ਸੋਚੋ ਕਿੰਨੀ ਹੈਰਾਨਗੀ ਦੀ ਗੱਲ ਹੈ, ਇੱਕੋ ਚੀਜ਼ ਲੂਜ਼ ਮੋਸ਼ਨ ਵੀ ਠੀਕ ਕਰ ਰਹੀ ਹੈ, ਕੌਂਸਟੀਪੇਸ਼ਨ ਵੀ ਦੂਰ ਕਰ ਰਹੀ ਹੈ। ਇਸ ਕਰਕੇ ਜਿਹੜਾ ਦੂਜਾ ਰਸਾਇਣ ਬਹੁਤ ਵਧੀਆ ਵੈ ਉਹ ਹੈ ਜੀ ਹਰੜ। ਥਰਡ ਆ ਜਾਂਦਾ ਵੈ ਬਹੇੜਾ, ਲੇਕਿਨ ਬਹੇੜੇ ਨੂੰ ਇਕੱਲਾ ਖਾਣ ਦੇ ਬਾਰੇ 'ਚ ਨਹੀਂ ਕਿਹਾ ਗਿਆ, ਦੱਸਿਆ ਗਿਆ ਸ਼ਾਸਤਰਾਂ 'ਚ ਤ੍ਰਿਫਲਾ ਰਸਾਇਣ। ਤ੍ਰਿਫਲਾ ਪਾਊਡਰ ਬੜਾ ਫੇਮਸ ਹੈ ਜੀ, ਲੋਕ ਆਮ ਤੌਰ 'ਤੇ ਇਹਨੂੰ ਖਾਂਦੇ ਨੇ, ਲੇਕਿਨ ਕੌਂਸਟੀਪੇਸ਼ਨ ਵਾਸਤੇ ਖਾਂਦੇ ਨੇ। ਤ੍ਰਿਫਲੇ ਦਾ ਨਾਮ ਆਯੁਰਵੈਦਿਕ ਮੈਡੀਸਿਨ 'ਚ ਕੌਂਸਟੀਪੇਸ਼ਨ ਵਾਸਤੇ ਯੂਜ਼ ਕੀਤਾ ਜਾਂਦਾ। ਜਿਨ੍ਹਾਂ ਨੂੰ ਕੌਂਸਟੀਪੇਸ਼ਨ ਰਹਿੰਦੀ ਹੈ ਅਕਸਰ ਉਹ ਤ੍ਰਿਫਲਾ ਖਾਣਾ ਸ਼ੁਰੂ ਕਰ ਦਿੰਦੇ ਨੇ, ਲੇਕਿਨ ਰਿਐਲਿਟੀ ਇਹ ਹੈ ਕਿ ਕੌਂਸਟੀਪੇਸ਼ਨ ਹੋਏ ਜਾਂ ਕੌਂਸਟੀਪੇਸ਼ਨ ਨਾ ਹੋਏ, ਤ੍ਰਿਫਲਾ ਅਗਰ ਸੇਵਨ ਕੀਤਾ ਜਾਂਦਾ ਵੈ ਉਹ ਹਮੇਸ਼ਾ ਜਿਹੜਾ ਵੈ ਫਾਇਦਾ ਕਰੇਗਾ, ਐਂਟੀ ਏਜਿੰਗ ਬੈਨੀਫਿਟਸ ਦੇਵੇਗਾ ਬੋਡੀ ਨੂੰ। ਇਸ ਕਰਕੇ ਤ੍ਰਿਫਲਾ ਰਸਾਇਣ। ਇਸ ਤੋਂ ਅਗਲਾ ਰਸਾਇਣ ਜਿਹਦਾ ਨਾਮ ਅੱਜ ਕੱਲ੍ਹ ਬਹੁਤ ਫੇਮਸ ਹੋ ਚੁੱਕਾ ਜੀ, ਉਹ ਹੈ ਗੁੜੂਚੀ ਰਸਾਇਣ, ਗਿਲੋਏ, ਜਿਹਨੂੰ ਕਿ ਟਾਈਨਾਸਪੋਰਾ ਕਾਰਡੀਫੋਲੀਆ ਬੋਟੈਨੀਕਲ ਨੇਮ ਹੈ। ਲੋਕ ਇਹਨੂੰ ਅੱਜ ਦੀ ਡੇਟ 'ਚ ਇਮਿਊਨ ਸਿਸਟਮ ਨੂੰ ਪ੍ਰਮੋਟ ਕਰਨ ਕਰਕੇ ਯੂਜ਼ ਕਰਦੇ ਨੇ। ਅਗਰ ਅੱਜ ਇੰਟਰਨੈਟ ਦੇ ਉੱਪਰ ਕੋਈ ਹਰਬ ਸਭ ਤੋਂ ਜ਼ਿਆਦਾ ਸਰਚ ਹੁੰਦੀ ਹੈ, ਉਹਦੇ 'ਚੋਂ ਗਿਲੋਏ ਇੱਕ ਹੈ। ਪਿੱਛੇ ਗੱਲ ਚੱਲ ਰਹੀ ਸੀ ਆਯੁਸ਼ ਮੰਤਰਾਲੇ ਦੀ ਕਿ ਸ਼ਾਇਦ ਨੈਸ਼ਨਲ ਹਰਬ ਦਾ ਸਟੇਟਸ ਦੇ ਦਿੱਤਾ ਜਾਏਗਾ ਗਿਲੋਏ ਨੂੰ ਇੰਡੀਆ ਦੀ। ਔਰ ਗਿਲੋਏ ਦੀ ਸਭ ਤੋਂ ਚੰਗੀ ਗੱਲ ਕੀ ਹੈ ਜੀ, ਇਹਨੂੰ ਬਾਜ਼ਾਰੋਂ ਖਰੀਦਣ ਜਾਣ ਦੀ ਲੋੜ ਨਹੀਂ ਹੈ। ਗਿਲੋਏ ਦਾ ਟੁਕੜਾ ਲਓ, ਉਹਨੂੰ ਮਿੱਟੀ 'ਚ ਦੱਬ ਦਿਉ, ਉਹਦੀ ਪੂਰੀ ਵੇਲ ਤੁਹਾਡੇ ਘਰ 'ਚ ਹੀ ਲੱਗ ਜਾਏਗੀ। ਉਹਦੀਆਂ ਟਹਿਣੀਆਂ ਦਾ ਰਸ ਜਿਹੜਾ ਵੈ ਉਹਦਾ ਸੇਵਨ ਤੁਸੀਂ ਕਰਨਾ ਵੈ। ਗੁੜੂਚੀ ਰਸਾਇਣ ਬਹੁਤ ਹੀ ਫਾਇਦੇ ਵਾਲੀ ਚੀਜ਼ ਹੈ। ਇਸ ਤਰੀਕੇ ਦੇ ਨਾਲ ਜੇ ਇਹੀ ਮੇਜਰ ਹਰਬਸ ਬੰਦਾ ਲੈਂਦਾ ਰਹੇ ਰਸਾਇਣ, ਔਰ ਬਹੁਤ ਵਧੀਆ ਫਾਇਦਾ ਕਰਦੀਆਂ ਨੇ ਜੀ। ਯਾਨੀ ਕਿ ਆਪਣੀ ਡੇਲੀ ਰੂਟੀਨ ਦੇ ਵਿੱਚ ਅਸੀਂ ਇੱਦਾਂ ਦੀਆਂ ਹਰਬਸ ਜਿਹੜੀਆਂ ਉਹ ਯੂਜ਼ ਕਰਨੀਆਂ ਸ਼ੁਰੂ ਕਰ ਦਈਏ ਤੇ ਬਹੁਤ ਹੀ ਵਧੀਆ ਹੋਏਗਾ, ਕਿਉਂਕਿ ਅਸੀਂ ਦੇਖਦੇ ਹਾਂ ਕਿ ਪੁਰਾਣੇ ਟਾਈਮ ਦੇ ਵਿੱਚ ਮੇਰੇ ਖਿਆਲ 'ਚ ਇਹ ਨੋਰਮਲੀ ਘਰ ਦੇ ਵਿੱਚ ਯੂਜ਼ ਹੁੰਦੀਆਂ ਸੀਗੀਆਂ। ਪੁਰਾਣੇ ਟਾਈਮ ਦੇ ਵਿੱਚ ਇਹ ਵੀ ਹੁੰਦਾ ਸੀ ਕਿ ਏਜ ਜਿੰਨੀ ਮਰਜ਼ੀ ਹੋ ਜਾਵੇ, ਈਵਨ ਮੇਰੇ ਨਾਨਾ ਜੀ ਦੀ ਜਦੋਂ ਡੈਥ ਹੋਈ ਤਾਂ 103 ਸਾਲ ਦੇ ਸੀਗੇ ਔਰ ਬਹੁਤ ਹੀ ਹੈਲਦੀ ਸੀਗੇ। ਅੱਜ ਕੱਲ੍ਹ ਅਸੀਂ ਦੇਖਦੇ ਹੈਗੇ ਹਾਂ ਕਿ ਛੋਟੇ ਛੋਟੇ ਬੱਚੇ ਵੀਕਨੈਸ ਇੰਨੀ ਜ਼ਿਆਦਾ ਆ ਚੁੱਕੀ, ਸਿਰਫ ਆਪਾਂ ਸਕਿਨ ਦੀ ਗੱਲ ਨਹੀਂ ਕਰਦੇ ਪਰ ਇੰਟਰਨਲ ਵੀ ਆਪਾਂ ਗੱਲ ਕਰਦੇ ਹੈਗੇ।
ਹੈਗਾ ਕਿ ਇੰਟਰਨਲ ਵੀ ਬਹੁਤ ਤਰ੍ਹਾਂ ਦੀਆਂ ਪ੍ਰੋਬਲਮ ਜਿਹੜੀਆਂ ਆ ਚੁੱਕੀਆਂ ਨੇ। ਸੋ ਜੀ ਇਹ ਸ਼ੋਅ ਅੱਜ ਦਾ ਸ਼ੋਅ ਜਿਹੜਾ ਇਹ ਚੱਲ ਰਿਹਾ ਬਹੁਤ ਹੀ ਇੰਟਰਸਟਿੰਗ ਹੈ, ਕਿਉਂਕਿ ਮੇਨ ਗੱਲ ਜਿਹੜੀ ਹੈਗੀ ਆ ਚਾਹੇ ਉਹ ਅਸੀਂ ਏਜ ਦੀ ਕਰ ਰਹੇ ਹਾਂ, ਚਾਹੇ ਉਹ ਐਕਸਟਰਨਲ ਹੈ ਅਤੇ ਚਾਹੇ ਇੰਟਰਨਲ ਹੈ। ਹੋ ਸਕਦਾ ਐਕਸਟਰਨਲ ਸਾਡੀ ਸਕਿਨ 'ਤੇ ਅਸੀਂ ਕਈ ਵਾਰ ਜ਼ਿਆਦਾ ਧਿਆਨ ਦਿੰਦੇ ਹਾਂ, ਪਰ ਇੰਟਰਨਲ ਵੀ ਬਹੁਤ ਤਰ੍ਹਾਂ ਦੀਆਂ, ਇੰਟਰਨਲ ਅਸੀਂ ਬਹੁਤ ਬਜ਼ੁਰਗ ਹੁੰਦੇ ਜਾਂਦੇ ਹਾਂ, ਬੜੀ ਵੀਕਨੈਸ, ਬੜੇ ਤਰ੍ਹਾਂ ਦੀਆਂ ਬਿਮਾਰੀਆਂ ਆਉਂਦੀਆਂ ਨੇ। ਸੋ ਇਹ ਛੋਟੀਆਂ ਛੋਟੀਆਂ ਚੀਜ਼ਾਂ ਜਿਵੇਂ ਇਹਨਾਂ ਨੇ ਦੱਸੀਆਂ ਹੈਗੀਆਂ ਨੇ, ਇਹਨਾਂ ਨੂੰ ਯੂਜ਼ ਕਰੋ, ਡੇਲੀ ਰੂਟੀਨ ਦੇ ਵਿੱਚ ਬਹੁਤ ਵਧੀਆ ਹੋਏਗਾ। ਬਾਕੀ ਹੋਰ ਵੀ ਜਾਣਕਾਰੀ ਚਾਹੀਦੀ ਹੈ, ਇਹਨਾਂ ਹਰਬਸ ਨੂੰ ਲੈ ਕੇ ਜਾਣਕਾਰੀ ਚਾਹੀਦੀ ਹੈਗੀ ਹੈ, ਤਾਂ ਯੂਟਿਊਬ ਚੈਨਲ ਡਾਕਟਰ ਨਵਦੀਪ ਸ਼ਰਮਾ ਜੀ ਦਾ ਸਬਸਕ੍ਰਾਈਬ ਜ਼ਰੂਰ ਕਰੋ। ਬਹੁਤ ਇਨਫੋਰਮੇਸ਼ਨ ਜਿਹੜੀ ਤੁਹਾਨੂੰ ਉੱਥੋਂ ਮਿਲਣ ਵਾਲੀ ਹੈ। ਨੰਬਰ ਤਾਂ ਫਲੈਸ਼ ਹੋ ਹੀ ਰਹੇ ਨੇ, ਹੋਰ ਕੋਈ ਵੀ ਜਾਣਕਾਰੀ ਚਾਹੀਦੀ ਹੈ, ਕੋਈ ਬਿਮਾਰੀ ਡਿਸਕਸ ਕਰਨੀ, ਇਹਨਾਂ ਨੰਬਰ 'ਤੇ ਕਾਲ ਕਰਕੇ ਕਰ ਸਕਦੇ ਹੋ। ਅਤੇ ਗੁੱਡ ਨਿਊਜ਼ ਇਹ ਹੈਗੀ ਹੈ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ USA ਦੇ ਵਿੱਚ ਆਲਰੇਡੀ ਸੈਂਟਰਸ ਹੈਗੇ ਨੇ, ਤੁਸੀਂ ਉਹਨਾਂ ਸੈਂਟਰਸ ਦੇ ਵਿੱਚ ਵੀ ਵਿਜ਼ਿਟ ਕਰ ਸਕਦੇ ਹੈਗੇ ਹੋ, ਆਪਣੀ ਬਿਮਾਰੀ ਦਾ ਇਲਾਜ ਕਰਾ ਸਕਦੇ ਹੋ। ਕਿਉਂਕਿ ਜਦੋਂ ਅਸੀਂ ਆਯੁਰਵੇਦ ਤਰੀਕੇ ਦੇ ਨਾਲ ਕੋਈ ਵੀ ਬਿਮਾਰੀ ਦਾ ਟ੍ਰੀਟਮੈਂਟ ਲੈਂਦੇ ਹਾਂ ਤਾਂ ਬਹੁਤ ਹੀ ਵਧੀਆ ਹੁੰਦਾ, ਇੱਕ ਵੱਡੇ ਵੱਡੇ ਓਪਰੇਸ਼ਨਸ ਤੋਂ ਬਚ ਜਾਂਦੇ ਹਾਂ। ਦੂਜੀ ਗੱਲ ਹੁੰਦੀ ਹੈ ਕਿ ਬਹੁਤ ਹੀ ਸਾਨੂੰ ਇੱਕ ਬਿਮਾਰੀ ਜਿਹੜੀ ਉਹ ਜੜ੍ਹ ਤੋਂ ਖਤਮ ਹੋ ਜਾਂਦੀ ਹੈ, ਅਤੇ ਐਂਡੀਕੇਅਰ ਐਪ ਜਿਹੜੀ ਆ ਉਸਨੂੰ ਡਾਊਨਲੋਡ ਕਰਨਾ ਤੁਸੀਂ ਬਿਲਕੁਲ ਨਹੀਂ ਭੁੱਲਣਾ। ਅੱਛਾ ਸਰ, ਇਹ ਤਾਂ ਹਰਬਸ ਹੋ ਗਈਆਂ ਹੈ ਨਾ, ਇਹਨਾਂ ਨੂੰ ਅਸੀਂ ਡੇਲੀ ਰੂਟੀਨ ਦੇ ਵਿੱਚ ਯੂਜ਼ ਕਰ ਸਕਦੇ ਹਾਂ, ਪਰ ਕਿਹਾ ਜਾਂਦਾ ਕਿ ਜਦੋਂ ਅਸੀਂ ਹਰਬਸ ਕਰਦੇ ਹਾਂ ਇਹਨਾਂ ਦਾ ਰਿਜ਼ਲਟ ਫਾਸਟ ਮਿਲੇਗਾ ਕਿ ਟਾਈਮ ਲੱਗੇਗਾ ਹੌਲੀ ਹੌਲੀ, ਕਿਉਂਕਿ ਸਭ ਨੂੰ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਹੁੰਦਾ ਰਿਜ਼ਲਟ ਫਾਸਟ ਮਿਲ ਜਾਂਦਾ? ਬਿਲਕੁਲ ਜੀ, ਆਪਾਂ ਅੱਜ ਦੇ ਦੌਰ 'ਚ ਚੱਲ ਰਹੇ ਹਾਂ ਜਿਹੜਾ ਕਿ ਕੁਇਕਨੈਸ ਦਾ ਦੌਰ ਹੈ, 2 ਮਿੰਟ 'ਚ ਲੋਕਾਂ ਨੂੰ ਜਿਹੜੀ ਹੈ ਉਹ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ, ਇੰਸਟੈਂਟ ਵਾਲੀਆਂ। ਇਸ ਤੋਂ ਪਹਿਲੇ ਕਿ ਮੈਂ ਇਹਨਾਂ ਦੀ ਕੁਇਕਨੈਸ 'ਤੇ ਆਵਾਂ, ਇੱਕ ਚੀਜ਼ ਹੋਰ ਜਿਹੜੀ ਮੈਨੂੰ ਹੁਣੇ ਤੁਹਾਡੀ ਗੱਲਾਂ 'ਚੋਂ ਲੱਗੀ ਜੀ, ਉਹ ਹੈ ਸਕਿਨ। ਸਾਰੇ ਸਕਿਨ ਵਾਸਤੇ ਬੜੇ ਇੰਟਰਸਟਿਡ ਹੁੰਦੇ ਨੇ ਕਿ ਮੇਰੀ ਸਕਿਨ ਹੈਲਦੀ ਰਹੇ, ਸਕਿਨ ਦੀ ਏਜਿੰਗ ਨਾ ਹੋਏ। ਉਹਦੇ ਵਾਸਤੇ ਜੋਤਿਸ਼ਮਤੀ ਰਸਾਇਣ, ਜੋਤਿਸ਼ਮਤੀ ਰਸਾਇਣ, ਜੋਤਿਸ਼ਮਤੀ ਲੋਕ ਜਨਰਲੀ ਬ੍ਰੇਨ ਵਾਸਤੇ ਇਸਤੇਮਾਲ ਕਰਦੇ ਨੇ, ਲੇਕਿਨ ਸ਼ਾਸਤਰਾਂ 'ਚ ਖਾਸ ਲਿਖਿਆ ਗਿਆ ਅਗਰ ਜੋਤਿਸ਼ਮਤੀ ਦਾ ਸੇਵਨ ਕੀਤਾ ਜਾਏਗਾ ਸਕਿਨ ਯੰਗ ਰਹੇਗੀ, ਏਜਿੰਗ ਨਹੀਂ ਹੋਏਗੀ। ਅਤੇ ਜੋਤਿਸ਼ਮਤੀ ਦਾ ਸੇਵਨ ਜ਼ਰੂਰ ਕਰੋ। ਔਰ ਸਭ ਤੋਂ ਚੰਗੀ ਗੱਲ ਕੀ ਹੈ, ਇਹ ਰਸਾਇਣ ਨੇ ਇਹਨਾਂ ਨੂੰ ਤੁਸੀਂ ਰੈਗੂਲਰਲੀ ਲੈਣਾ ਹੈ। ਜੇ ਰੈਗੂਲਰਲੀ ਲਵੋਗੇ ਤਾਂ ਕੁਇਕਨੈਸ ਕੀ ਇੱਕ ਸਟੇਬਲ ਫਾਇਦਾ ਵੀ ਮਿਲੇਗਾ, ਏਜਿੰਗ ਨਹੀਂ ਹੋਏਗੀ, ਸਕਿਨ ਜਿਹੜੀ ਹੈ ਉਹ ਤੁਹਾਡੀ ਜਿਹੜੀ ਹੈ ਯੰਗ ਰਹੇਗੀ। ਔਰ ਹੋਰ ਅਗਰ ਤੁਸੀਂ ਕੁਇਕਨੈਸ ਚਾਹੁੰਦੇ ਹੋ, ਆਪਾਂ ਹਰਬਸ ਦੀ ਹੁਣ ਤੱਕ ਗੱਲ ਕੀਤੀ ਹੈ, ਰਸਾਇਣ ਕੰਬੀਨੇਸ਼ਨਸ ਵੀ ਆ ਜਾਂਦੇ ਨੇ, ਉਹ ਹੋਰ ਕੁਇਕ ਨੇ, ਜਿਹਦੇ 'ਚ ਮਲਟੀਪਲ ਹਰਬਸ ਪਈਆਂ ਹੁੰਦੀਆਂ ਨੇ ਕੰਬਾਈਂਡ ਕਿਸੇ ਖਾਸ ਤਰੀਕੇ ਦੇ ਨਾਲ, ਜਿਹੜਾ ਕਿ ਜਲਦੀ ਫਾਇਦਾ ਕਰਦੀਆਂ ਨੇ ਅਤੇ ਜ਼ਿਆਦਾ ਫਾਇਦਾ ਕਰਦੀਆਂ ਨੇ। ਜਿਹਦੇ 'ਚੋਂ ਸਭ ਤੋਂ ਕੋਮਨ ਤਾਂ ਤੁਸੀਂ ਲੋਕਾਂ ਨੇ ਸੁਣਿਆ ਹੀ ਹੈ, ਚਵਨਪ੍ਰਾਸ਼। ਚਵਨਪ੍ਰਾਸ਼ ਚਵਨ ਰਿਸ਼ੀ ਜੀ ਨੇ ਬਣਾਇਆ ਸੀ, ਔਰ ਕਿਹਾ ਜਾਂਦਾ ਵਾ, ਮੰਨਿਆ ਜਾਂਦਾ ਵਾ ਕਿ ਜਦੋਂ ਉਹਨਾਂ ਨੇ ਇਹਦਾ ਸੇਵਨ ਕੀਤਾ ਸੀ ਪ੍ਰੋਪਰ ਤਰੀਕੇ ਦੇ ਨਾਲ ਅਤੇ ਉਹ ਦੁਬਾਰਾ ਯੰਗ ਹੋ ਗਏ ਸੀ। ਚਵਨਪ੍ਰਾਸ਼ ਅੱਜ ਕਾਫੀ ਕੋਮਨ ਹੋ ਗਿਆ ਵਾ, ਲੇਕਿਨ ਦੁੱਖ ਦੀ ਗੱਲ ਹੈ ਕਿ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਵਾ ਉਹ ਬਣਾਇਆ ਨਹੀਂ ਜਾਂਦਾ, ਕਿਉਂਕਿ 8 ਜੜੀ ਬੂਟੀਆਂ ਐਸੀਆਂ ਨੇ ਜਿਹੜੀਆਂ ਵਿਲੁਪਤ ਹੋ ਚੁੱਕੀਆਂ ਨੇ। ਚਵਨਪ੍ਰਾਸ਼ ਜਿਹੜੀਆਂ ਪਾਈਆਂ ਜਾਂਦੀਆਂ ਸੀ ਉਹਨਾਂ ਦੇ ਜਿਹੜੇ ਨੇ ਆਲਟਰਨੇਟਿਵ ਚਵਨਪ੍ਰਾਸ਼ 'ਚ ਯੂਜ਼ ਕੀਤੇ ਜਾਂਦੇ ਨੇ, ਉਹ ਸੀ ਜੀ ਜੀਵਕ, ਰਿਸ਼ਵਕ, ਮੇਦਾ, ਮਹਾਮੇਦਾ, ਕਾਕੋਲੀ, ਸ਼ੀਰਕਾਕੋਲੀ, ਇਹੋ ਜਿਹੀਆਂ ਹਰਬਸ ਸੀ ਜਿਹੜੀਆਂ ਕਿ ਹੁਣ ਵਿਲੁਪਤ ਹੋ ਚੁੱਕੀਆਂ ਨੇ, ਕਿਉਂਕਿ ਉਹਨਾਂ ਦੇ ਆਲਟਰਨੇਟਿਵਸ ਪਾਏ ਜਾਂਦੇ ਨੇ, ਇਸ ਕਰਕੇ ਉਨਾ ਜ਼ਿਆਦਾ ਕੰਮ ਨਹੀਂ ਕਰ ਪਾਉਂਦਾ ਕਈ ਵਾਰੀ। ਬਟ ਹੋਰ ਵੀ ਐਸੇ ਰਸਾਇਣ ਨੇ ਜਿਨ੍ਹਾਂ ਦਾ ਮੈਂ ਨਾਮ ਦੱਸਾਂਗਾ। ਪਹਿਲਾ ਆ ਜਾਂਦਾ ਜੀ ਬ੍ਰਹਮ ਰਸਾਇਣ। ਬ੍ਰਹਮ ਰਸਾਇਣ ਦਾ ਫਾਇਦਾ ਹੈ ਵੈ, ਇਹ ਬ੍ਰੇਨ ਨੂੰ ਯੰਗ ਰੱਖਦਾ ਜੀ, ਭੁੱਲਣ ਨਹੀਂ ਦਿੰਦਾ, ਸਕਿਨ ਨੂੰ ਯੰਗ ਰੱਖਦਾ ਵੈ, ਬੋਡੀ ਨੂੰ ਯੰਗ ਰੱਖਦਾ ਵੈ। ਚਵਨਪ੍ਰਾਸ਼ ਤੋਂ ਵੀ ਬੜਾ ਫਾਇਦਾ ਦਿੰਦਾ ਵੈ, ਕੋਸ਼ਿਸ਼ ਕਰੋ। ਬ੍ਰਹਮ ਰਸਾਇਣ ਦਾ ਸੇਵਨ ਹਰ ਬੰਦੇ ਵਾਸਤੇ ਚੰਗਾ ਉਹ ਕੀਤਾ ਜਾ ਸਕਦਾ ਵੈ। ਦੈਨ ਆ ਜਾਂਦਾ ਵੈ ਨਰਸਿੰਗ ਰਸਾਇਣ। ਨਰਸਿੰਗ ਰਸਾਇਣ ਦੀ ਖਾਸੀਅਤ ਇਹ ਵੈ ਕਿ ਸਪੈਸ਼ਲੀ ਜਿਹੜਾ ਵੈ ਮੇਲਜ਼ ਨੇ ਉਹਨਾਂ ਵਾਸਤੇ ਬਹੁਤ ਚੰਗਾ ਵੈ, ਮੈਸਕੁਲਿਨ ਪਾਵਰ ਨੂੰ ਵੀ ਮੇਨਟੇਨ ਕਰਦਾ ਵੈ ਨਰਸਿੰਗ ਰਸਾਇਣ। ਮਕਰ ਧਵਜ ਰਸਾਇਣ। ਮਕਰ ਧਵਜ ਰਸਾਇਣ ਇੱਕ ਮੈਟੈਲਿਕ ਪ੍ਰੈਪਰੇਸ਼ਨ ਹੈ ਜੀ, ਇਹਦਾ ਵੀ ਬਹੁਤ ਫਾਇਦਾ ਵੈ, ਈਜ਼ੀ ਟੂ ਐਬਜ਼ੋਰਬ ਹੈ, ਈਜ਼ੀ ਟੂ ਡਾਈਜੈਸਟ ਹੈ। ਅਗਰ ਇਹਦਾ ਸੇਵਨ ਕੀਤਾ ਜਾਏ ਬੰਦਾ ਯੰਗ ਰਹਿੰਦਾ ਵੈ। ਇਸ ਕਰਕੇ ਰਸਾਇਣ ਸਿਰਫ ਹਰਬਸ ਹੀ ਨਹੀਂ ਹੈ, ਰਸਾਇਣ ਕੰਬੀਨੇਸ਼ਨਸ ਵੀ ਨੇ, ਉਹ ਵੀ ਤੁਸੀਂ ਜਿਹੜੇ ਨੇ ਉਹ ਇਸਤੇਮਾਲ ਕਰ ਸਕਦੇ ਹੋ। ਹੁਣ ਅੱਗੇ ਆ ਗਿਆ ਵਿਹਾਰ, ਕਿਉਂਕਿ ਮੈਂ ਸਟਾਰਟਿੰਗ 'ਚ ਹੀ ਦੱਸਿਆ ਕਿ ਐਂਟੀ ਏਜਿੰਗ ਰਸਾਇਣ ਦਾ ਮਤਲਬ ਸਿਰਫ ਇਹੀ ਨਹੀਂ ਹੈ ਕਿ ਆਪਾਂ ਹਰਬਸ ਖਾਣੀਆਂ ਨੇ ਜਾਂ ਆਪਾਂ ਜਿਹੜੇ ਨੇ ਉਹ ਕੰਬੀਨੇਸ਼ਨਸ ਖਾਣੇ ਨੇ, ਬਲਕਿ ਲਾਈਫ ਸਟਾਈਲ ਵੀ ਚੇਂਜ ਕਰਨਾ ਵੈ। ਹੁਣ ਜਦੋਂ ਆਪਾਂ ਰਸਾਇਣ ਲਾਈਫ ਸਟਾਈਲ ਦੀ ਗੱਲ ਕਰਦੇ ਹਾਂ ਤਾਂ 3 ਚੀਜ਼ਾਂ ਐਸੀਆਂ ਨੇ ਜਿਹੜੀਆਂ ਅਗਰ ਪ੍ਰੋਪਰ ਤਰੀਕੇ ਨਾਲ ਯੂਜ਼ ਕੀਤੀਆਂ ਜਾਣ ਬੰਦਾ ਬਜ਼ੁਰਗ ਲੇਟ ਹੋਏਗਾ। ਉਹ ਆ ਜਾਂਦੀਆਂ ਨੇ ਜੀ ਆਹਾਰ, ਨਿਦਰਾ ਅਤੇ ਬ੍ਰਹਮਚਰਿਆ, ਜਿਹੜੇ ਕਿ ਜੀਵਨ ਦੇ 3 ਉਪਸਤੰਭ ਮੰਨੇ ਗਏ ਨੇ। ਆਹਾਰ ਦੀ ਗੱਲ ਕਰੀਏ, ਨਿਊਟ੍ਰੀਸ਼ੀਅਸ ਡਾਈਟ ਲਓ ਜੀ,
डाइट जो भी लेनी है मैं हमेशा करना वा उष्णम चशनीयात खाना गर्म खाओ, स्निग्धम चशनीयात खाने च ऑयल जरूर होए, जीर्ण चशनीयात पुराना खाना पच जावे फिर अगला खाना खाओ, ना ती द्रुतम चशनीयात ना ती विलंबम चशनीयात खाना ना बहुत तेज तेज खाओ ना बहुत हौली हौली खाओ, आत्मानम अभिसमीक्ष चशनीयात ए देखो कि तुहाडे वास्ते की चंगा है, ए ना देखो कि सारे की खा रहे ने, अपनी डाइजेस्टिव फायर के हिसाब के नाल तुसी चीज़ खाओ, हो सकता जिहड़ी चीज़ किसी दूजे वास्ते न्यूट्रिशियस है तुहाडे वास्ते वह नुकसानदायक होए, इस करके आहार चंगे तरीके नाल खाना खाओ ते पौष्टिक खाना खाओ तुहाडे वास्ते रसायन का काम करेगा बुजुर्ग नहीं होन देगा। दूसरा आ गया निद्रा, सोना स्लीप जिहड़ी कि बहुत जरूरी है, टाइम सिर सोवो टाइम सिर उठो, जिन्नी आपां जल्दी सोवांगे उन्ना ही साडे वास्ते बैटर है, तो सवेर के चार बजे तो बाद वाली जिहड़ी नींदर है उहदा शरीर नूं कोई बहुता ज़्यादा फायदा नहीं है, इस करके नींद जिहड़ी है वह प्रॉपर लवो वह भी रसायन है। तो थर्ड ब्रह्मचर्य, ब्रह्मचर्य मतलब आयुर्वेद ने स्पैशल गाइडलाइनस दित्तियां ने कि एक मेल और एक फीमेल दे वास्ते की गाइडलाइनस ने, किन्ना उन्होंने आपस च जिहड़ा वै फिजिकली इंट्रैक्ट करना वै, किस सीजन दे हिसाब नाल की चंगा वै, यह सारा आयुर्वेदिक टैक्सट मैनशनड है, साडे यूट्यूब चैनल से भी अवेलेबल है, अगर आप गाइडलाइनस फॉलो करते हैं आप लेट बुजुर्ग होंगे जी। सो बिल्कुल जी, छोटिया छोटिया चीज़ा है ना जेकर आप लाइफ स्टाइल के चेंजिस कर लिए तो एक तो बहुत तरह बीमारियों तो बच सकते हैं, बाकी एंटी एजिंग जी अभी गल कर रहे हैं बुढ़ापे तो जरा असी बच जाने। सो सर जाते जाते कोई मैसेज जरा शेयर करना चाहो। देखो रसायन की गल कर रहे हैं आप, आयुर्वेद हमेशा कहा जाता है स्वास्थ्य स्वास्थ्य रक्षणम आतुरस्य विकार प्रशमनम, रसायन स्वास्थ्य के स्वास्थ्य की रक्षा करता है, इस करके तुसी ठीक भी हो तंदुरुस्त भी हो रसायन जरूर लवो, क्योंकि शरीर तो वध के कुछ नहीं है, तुसी एजिंग तो भी बचोगे और तंदुरुस्त भी रहोगे जी। सो बिल्कुल जी, अज एंटी एजिंग की असी गल की हैगी, छोटिया छोटिया चीज़ा जिहड़ियां दसियां ने, फिर भी होर भी बहुत तरह दियां गल्लां हो जांदियां ने जो एक साडे इनिक शो दे विच असी कंप्लीट नहीं कर पाते, वो तुसी डिस्कस कर सकते हो, जिहड़े नंबर फ्लैश हो रहे ने उन्हां ते कर सकते हो, बाकी यूट्यूब चैनल तो बड़ी नॉलेज मिलेगी तुहानू, एंटी केयर ऐप तो बहुत तरह की नॉलेज मिलेगी, सेंटर्स दे विच विजिट करना, बीमारी चाहे कोई भी होवे, चाहे छोटी तो छोटी बीमारी की गल करते हैं पर वड्डी तो वड्डी बीमारी भी हैगी आ, उहदे विच भी एक पूरा एक्सपीरियंस हैगा आ, क्योंकि कैंसर वर्गिया बीमारियों के ट्रीटमेंट भी तुसीं कीते हैगे ने, सो वड्डी तो वड्डी बीमारी जिहड़ा उहदा इलाज भी हुंदा, उहदे लई विजिट करना पएगा तुहानू सेंटर्स दे विच जां फिर फोन कॉल्स करनियां पैणगियां। सो बाकी अगले शो दे विच होर बहुत सारी इंफॉर्मेशन लैके होवांगे हाजिर, हुण इसे दे नाल मैनूं प्रीत नूं ते मेरे नाल डॉक्टर नवदीप शर्मा जी नूं दे इजाजत, सत श्री अकाल। सत श्री अकाल जी।